اللهم كن لوليك الحجة ابن الحسن صلواتك عليه وعلى آله وصحبه وليا وحافظا وقائدا وناصرا ودليلا وعينا حتى تسكن مرزقك وتمتع فيه. صلوات پڑھو سارے حضرات مل کے. جویں دربار سونا ہے, جویں دربار دے وارث سونے, سونی زبان نال سونی صلوات پڑھو. نعرہ تکبیر, اللہ اکبر, زندہ و خوش رہو. نعرہ تکبیر, اللہ اکبر. نعرہ رسالت, یا رسول اللہ. نعرہ رسالت, یا رسول اللہ. نعرہ حیدری, یا علی علیہ السلام. سب بولو نعرہ حیدری, یا علی. مشکل کشا علی. حسینیت زندہ باد. حسینیت زندہ باد. یزیدیت مردہ باد. یزیدیت مردہ باد. دوہاں جہانہ دی سین دے دشمن تے لانت, بے شمار لانت. دوہاں جہانہ دی سین دے دشمن تے لانت, بے شمار لانت. سلوات پڑھو بادشاہ حسین دی ذات تے باواز بلند. قبلہ اجازت ہے میں نوکری پاک شروع کراں. مولا کائنات تساں سارے دا اس پاک مقدس مقام تے ٹر آیا قبول منظور فرمایا. جتنے قدماں تو ٹر کے آئے ہو سب دا ٹرایا سائیں عبادت شمار فرما. مولا بانیان مجلس بابا جعفر شاہ صاحب دا, بابا زوار شاہ صاحب دا, اے صفحے ماتم وچھایا. خرچ اخراجات, لنگر, نظر نیاز مالک اپنی بارگاہ چ قبول تے منظور فرما. بانیان مجلس نو مولا دھیاں پتراں نال, بہناں بھراواں نال, سنگت ساتھ دے نال, دوستاں بابا نال, پورے خاندان نال, پورے لکھوں آنے نال, پورے فیصل آباد نال, شیعہ سنی سمیت مولا وستا رکھے. تساں جو جو دعاواں لے کے بیٹھے ہو پاک حسین دی ماں قبول تے منظور فرمائے. تمام حضرات دا پڑھیا بمائے میں حقیر دے مولا عبادت شمار فرماؤ. بس قبلہ شروع پہ کرداں. جے شان عمران دی نہیں سمجھی ان دی سمجھو عقل مسافر ہے. زندہ سلامت. جے شان عمران دی نہیں سمجھی ان دی سمجھو عقل مسافر ہے. انصاف دی اس پامالی تے اے فلسفہ سوچ تو وافر ہے. بھئی جے کر معیار محمد ہے تا صرف زوار کو اتنا ڈس, تو جالی چم کے حاجی ہیں جے چا کے پالے کافر ہے. زندہ و سلامت رہو. بسم اللہ کرا. زندہ و سلامت رہو. سونا استقبال, حوصلہ افزائی دا شکریہ. امام حسین تھن وستہ رکھن. جو جو دعاواں لے کے بیٹھے ہو پاک حسین دی ماں قبول تے منظور فرمائے. ایک ہور سنا دے ماں جناب. تیں حلیمہ کو نحتاں دا موضوع بنائے, تیں حلیمہ کو نحتاں دا موضوع بنائے, جڑی مدنی کو چا کے کھڑیندی رہی. تیں جتی کو بھی محترم سمجھے آئے, جڑی سونے قدم نچ چمیندی رہی. دست بستہ گزارش کریں دا زوار, چونکہ اے نسبتاں ہن محمد دیاں. تیں تا ڈاچی دے وچ قصیدے پڑھن جیڑی ڈاچی محمد کو چاہندی رہی. پر بے اصولی دی وی کوئی حد ہوندی اے, کیڑی چنگی نبی نال کیتی ودائیں. تے کو ڈاچی دے احسان یادن مگر جڑے عمران کیتے نے پیتی ودائیں. بسم اللہ الرحمن الرحیم. بلند آواز دے نال صلوات. اللہ
الانسان حين من الدار لم يكن شيئا مذكورا متر کرو زبانوں نال صلوات تے انا خلقنا الانسان من نطفة امشج نبتلي فجعلنا هو سميع بصيرا صلوات پڑھ دے او سائیاں دی ذات تے انا هدينا سبيلا اما شاكرا واما كافورا ويتمو نتوى مالا حبه مسكينا ويتيما واسیرا بلند آواز دے نال صلوات مل کے مقدور ہمیں کب ہے تیرے وصفوں کی رقم رقم کا
زندہ و سلامت رہو. اٹھ غازی رنگ لاوے تو سجیو تھوڑے بچڑے جیون. قصیدے صبح دے سن رہے ہو بادشاہاں دے, لیکن میرا دل ہے کہ میں انہاں سرداراں دے نوکراں دا قصیدہ سنا جو ایک کس شان دے مالک ہیں, کس مقام دے مالک ہیں, کس عزت و عظمت دے مالک ہیں. سناواں جناب قصیدہ, صلوات پڑھو سارے حضرات مل کے. نارا ہے دری علی دے نوکے, علی دے نوکے, علی دے عزتا چوکا بہ کے جلتا بچند لوکے. غازی رنگ لاوے تسا جیو تھوڑے بچڑے جیون. سارے نوکر تا نہیں گنا سکدا, چند نوکر سیدھا سیدھا جڑے میں یاد ہیں. کس شان دے مالک ہیں, کس مقام دے مالک ہیں. نیاز حسین پوری توجہ سنا بھائی. کوئی ہے بوزر سلمان, کوئی دیندا ہے سونی آزان, کوئی بول یار اگر بول سکتا ہے تو. زندہ و سلامت رہو تسا جیو تھوڑے بچڑے جیون سنا بھائی. کوئی ہے بوزر سلمان, کوئی دیندا ہے سونی آزان, کوئی نہ دے رلاویں مرضی تے آوے, ہو نہ دے رلاویں مرضی تے آوے, سجرو کڈیند آزا دے کے ول کڈ چھڑیند. راضی رنگ لاوے اگلے نوکر دا تعارف. اے نوکر عرب دا نہیں ہے, جم دا نہیں, سرحد بلوچستان دا نہیں, پنجاب دا ہے. اے نوکر کس شان دا مالک ہے, کس مقام دا مالک ہے, کس عزت دا مالک ہے. نیاز حسین پوری توجہ سنا بھائی. آہدا زوار ایمان نے آہدا میں نے آہدا ملتا نے آہدا حاضی رنگ لاوے تسا جیو تھوڑے بچڑے جیون سنا بھائی. آہدا زوار ایمان آدھے میں نے آدھا ملتا نے آدھے عزت والے شان والے عزت والے شان والے مرضیاں کریں دے سج کو لہا کے بوٹیاں بھلے دے نوکے علی دے یہ دو شعر تسا بارہا دفعہ سنے دے.
ਜਿਹੜਾ ਮੈਂ ਅਗਲਾ ਸ਼ੇਰ ਪੜ੍ਹਨ ਲੱਗਾ ਇਹ ਤੁਸੀਂ ਨਹੀਂ ਸੁਣਿਆ ਪਹਿਲੇ। ਤਾਰਫ ਨੌਕਰ ਦਾ ਏ। ਅੱਛਾ ਜੀ, ਜ਼ਿੰਦਾ ਸਲਾਮਤ ਰਹੋ ਤੁਸੀਂ ਜੀਓ ਤੁਹਾਡੇ ਬਚੜੇ ਜੀਵਨ। ਬਾਬਾ ਜੀ ਅਗਲੇ ਨੌਕਰ ਦੀ ਪਾਵਰ ਵੇਖਣੀ ਹੈ। ਨਬੀਆਂ ਠੋਕਰ ਨਾਲ ਮੁਰਦੇ ਜ਼ਿੰਦਾ ਕੀਤੇ ਨੇ ਕੀਤੇ ਨੇ। ਮੈਂ ਪਾਕ ਅਲੀ ਅਲੈਹ ਸਲਾਮ ਦੇ ਨੌਕਰ ਦਾ ਤਾਰਫ ਕਰਵਾਉਣ ਲੱਗਾ। ਨਿਆਜ਼ੇ ਹੁਸੈਨ ਪੂਰੀ ਤਵਜੋ ਸੁਣਾ ਬਈ। ਟੁਕੜੇ ਕਲੰਦਰ ਕਦਮਾ ਜ਼ੁਬਾਨ ਹੈ ਤੇ ਬੋਲ। ਜ਼ਿੰਦਾ ਸਲਾਮਤ ਰਹੋ ਤੁਸਾਂ ਜੀ ਉਹ ਤੁਹਾਡੇ ਬੱਚੜੇ ਜੀਵਨ ਸੁਣਾ ਬਈ। ਜਦਬਾਦਲੇ ਕੋ ਮਾਰੀ ਸਦਾਏ ਟੁਕੜੇ ਕਲੰਦਰ ਕਦਮਾ ਛਾਏ ਮੌਲਾ ਅਲੀ ਦੇ ਸਕਦੀ ਸ਼ਾਨੇ ਮੌਲਾ ਅਲੀ ਦੇ ਸਕਦੀ ਸ਼ਾਨੇ ਈਸਾ ਹੈਰਾਨੇ ਈਸਾ ਤੂੰ ਵੱਧ ਕੇ ਮੁਰਦੇ ਜਗਦੇ ਲੋਕ ਅਲੀ ਦੇ ਬਹੁਤ ਮਿਹਰਬਾਨੀ ਜਿਤਨਾ ਮੇਰੇ ਲਈ ਬੋਲੇ ਹੋ ਮੈਂ ਇਤਨਾ ਜ਼ਾਕਰ ਹੀ ਨਹੀਂ ਕਾਫੀ ਹੌਸਲਾ ਅਫਜ਼ਾਈ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ। ਕਸੀਦਾ ਹੋਰ ਸੁਣਾਵਾ ਜਨਾਬ। ਸਰਵਰ ਨੇ ਸਾਕੂ ਦਿੱਤੀ ਗੱਲ ਦਸਾਏ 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 ਰੁਤਬੇ ਸੁਣਾਏ ਜੰਨਤ ਅਲੀ ਦੇ ਪੁੱਤਰਾ ਦੀ ਜਾਏ ਹਾਜ਼ੀ ਰੰਗਲਾਵੇ ਤੁਸਾਂ ਜੀਓ ਤੁਹਾਡੇ ਬਚੜੇ ਜੀਵਨ। ਉਤਨੀ ਦੇਰ ਮੈਂ ਤੁਹਾਡੀ ਜਾਨ ਨਹੀਂ ਛੱਡੀ ਜਿੰਨੀ ਦੇਰ ਤੁਸਾਂ ਬੋਲਣਾ ਨਹੀਂ। ਹਾਂ ਗਾਜ਼ੀ ਰੰਗ ਲਾਵੇ ਮਦੀਨੇ ਦਾ ਚੌਕ ਏ ਪਾਕ ਹਸਨ ਅਲੈ ਸਲਾਮ ਲੋਕਾਂ 'ਚ ਇਸਲਾਮ ਦੀ ਤਬਲੀਗ ਪੇ ਕਰਦੇ ਨੇ। ਕੋਲੋਂ ਖਲੀਫਾ ਦੋਮ ਦਾ ਪੁੱਤਰ ਗੁਜ਼ਰਿਆ ਉਸ ਕੁਛ ਮੁਦਾਖਲਤ ਕੀਤੀ। ਪਾਕ ਹਸਨ ਫਰਮੈਂਦੇ ਇੱਥਾਂ ਨਾ ਖੜ ਲਗਾ ਵੰਜ ਗੁਲਾਮ ਜ਼ਾਦੇ ਇਹ ਨਹੀਂ ਆਖਿਆ ਜੋ ਸਾਡਾ ਗੁਲਾਮ ਗੁਲਾਮ ਜ਼ਾਦੇ ਟੁਰਵਨ ਇਹ ਭਜਦਾ ਹੋਇਆ ਪਿਓ ਦੇ ਕੋਲ ਆਇਆ ਬਾਬਾ ਬਾਬਾ ਅੱਜ ਪਾਕ ਅਲੀ ਅਲੈਹ ਸਲਾਮ ਦੇ ਪੁੱਤਰ ਪਾਕ ਹਸਨ ਅਲੈਹ ਸਲਾਮ ਮੈਨੂੰ ਚੌਕ 'ਚ ਲੋਕਾਂ ਦੇ ਵਿੱਚ ਆਖਿਆ ਗੁਲਾਮ ਜ਼ਾਦਾ ਤੜਪ ਕੇ ਉੱਠਿਆ ਦਾ ਆਖਿਆ ਹਿਸ ਹਾਂ ਹਾਂ ਬਾਬਾ ਲੋਕਾਂ ਦੇ ਵਿੱਚ ਆਖਿਆ ਏ ਫੌਰਨ ਕਾਗਜ਼ ਕਲਮ ਚਾਹਿਆ ਏ ਪੁੱਤਰ ਦੇ ਪਾਸੇ ਕਾਗਜ਼ ਕਰਕੇ ਕਲਮ ਕਰਕੇ ਪਿਓ ਗੱਲ ਕਿਹੜੀ ਕੀਤੀ ਏ ਸੁਣਾ ਬਈ। ਲਾ ਹਸਨ ਤੂੰ ਨਾ ਕਰ ਲਿਖਾ ਕੇ ਪੁੱਲ ਤੂੰ ਮੈਂ ਲੰਘ ਸਾ ਲਿਖਿਆ ਵਿਖਾ ਕੇ ਜ਼ਿੰਦਾ ਸਲਾਮਤ ਰਹੋ ਤੁਸਾਂ ਜੀਓ ਤੁਹਾਡੇ ਬਚੜੇ ਜੀਵਨ। ਗਾਜ਼ੀ ਰੰਗ ਲਾਵੇ ਫੌਰਨ ਕਾਗਜ਼ ਕਲਮ ਚਾਹਿਆ ਏ ਪੁੱਤਰ ਦੇ ਪਾਸੇ ਕਰਕੇ ਗੱਲ ਕਿਹੜੀ ਕੀਤੀ ਏ ਲਾ ਹਸਨ ਤੂੰ ਨਾ ਕਰ ਲਿਖਾ ਕੇ ਪੁੱਲ ਤੂੰ ਮੈਂ ਲੰਘ ਸਾ ਲਿਖਿਆ ਵਿਖਾ ਕੇ ਉਸ ਜਾ ਫਰਿਸ਼ਤੇ ਨਹੀਂ ਕਰਦੇ ਹਯਾਏ ਜਾ ਫਰਿਸ਼ਤੇ ਨਹੀਂ ਕਰਦੇ ਹਯਾਏ ਜਾ ਕੇ ਲਿਖਾਏ ਨੌਕਰ ਨਾ ਬਣੀਏ ਤਾਂ ਮਿਲਦੀ ਸਜ਼ਾਏ ਪੁੱਤਰ ਵੇਖ ਕੇ ਆਉਂਦਾ ਬਾਬਾ ਅਗਰ ਲਿਖ ਦੇਵਣ
ਤਾਂ ਵੱਲ ਗੱਲ ਬਣ ਪੈਂਦੀ ਆਦਾ ਹਾ ਹਾ ਖਬਰ ਦਾ ਅਜ਼ਾਬ ਨਹੀਂ ਆਉਂਦਾ ਪੁਲ ਸਿਰਾ ਦਾ ਰਸਤਾ ਆਸਾਨ ਬੰਦਾ ਜੰਨਤ ਵਿੱਚ ਤੁਰ ਪੈਂਦਾ ਫੌਰਨ ਪੁੱਤਰ ਪਿਓ ਦੇ ਪਾਸੇ ਡਿੱਠਾ ਹੁਣ ਮੈਂ ਵੇਖਣਾ ਕਿਹੜਾ ਬੰਦਾ ਜਿਹਨੂੰ ਬੰਦੇ ਨੂੰ ਬਹੁਤ ਜਮਾਂਦਰੂ ਬੋਲਣ ਦੀ ਆਦਤ ਨਹੀਂ ਨਾ ਉਹਦੇ ਨਾਲ ਤਾਂ ਮੇਰੀ ਗੱਲ ਹੀ ਕੋਈ ਨਹੀਂ ਜਿਹਦੀ ਮੈਡੀਕਲ ਮਜਬੂਰੀ ਹੈ ਜਿਹੜਾ ਜ਼ਿੰਦਾ ਬੈਠਾ ਹੈ ਸਾਹ ਲੈਂਦਾ ਪਿਆ ਉਸ ਤਾਂ ਬੋਲਣਾ ਨਿਆਜ਼ੇ ਹੁਸੈਨ ਫੌਰਨ ਪੁੱਤਰ ਪਿਓ ਦੇ ਪਾਸੇ ਡਿੱਠਾ ਹੈ ਜਿਹੜੇ ਵੇਲੇ ਪਿਓ ਆਖਿਆ ਹੈ ਜੰਨਤ 'ਚ ਤੁਰ ਪੈਂਦਾ ਹੈ ਪੁੱਤਰ ਪਿਓ ਦੇ ਪਾਸੇ ਵੇਖ ਕੇ ਗੱਲ ਕਿਹੜੀ ਕੀਤੀ ਹੈ ਨੌਕਰ ਲਿਖਿਆ ਸਾ ਟੈਕੂ ਨਾ ਦੇ ਸਾ ਜੱਡਾ ਆਪ ਮੈਂ ਕਫਨ 'ਚ ਰੱਖੇ ਸਾ ਜ਼ਿੰਦਾ ਸਲਾਮਤ ਰਹੋ ਜ਼ਿੰਦਾ ਸਲਾਮਤ ਰਹੋ ਤੁਸਾਂ ਜੀਓ ਤੁਹਾਡੇ ਬੱਚੜੇ ਜੀਵਨ ਪੁੱਤਰ ਪਿਓ ਦੇ ਪਾਸੇ ਡਿੱਠਾ ਏ ਵੇਖ ਕੇ ਗੱਲ ਕਿਹੜੀ ਕੀਤੀ ਏ ਨੌਕਰ ਲਿਖਿਆ ਸਾ ਤੈਕੂ ਨਾ ਦੇ ਸਾ ਜੱਡਾ ਆਪ ਮਰ ਸਾ ਮੈਂ ਕਫਨ 'ਚ ਰੱਖੇ ਸਾ ਪੁੱਛ ਸਣ ਮਲਾਇਕਾ ਤੂੰ ਪਰਚੀ ਵਿਖਾਏ ਪੁੱਛ ਸਣ ਮਲਾਇਕਾ ਤੂੰ ਪਰਚੀ ਵਿਖਾਏ ਮੈਂ ਦੇ ਸਾ ਸਰ ਝੁਕਾਏ ਸਰਦਾਰ ਮੇਰਾ ਹਸਨ ਮੁਝ ਤਬਾਏ ਜ਼ਿੰਦਾ ਸਲਾਮਤ ਰਹੋ ਹੁਕਮ ਹੈ ਹੁਕਮ ਦੀ ਤਾਮੀਲ ਕਰ ਰਿਹਾ ਬਸ ਇਸ 'ਚ ਦੋ ਚਾਰ ਲਫਜ਼ ਮਸਾਹਿਬ ਦੇ ਤਾਲਬ ਸਲਵਾਤ ਪੜ੍ਹੋ ਸਾਰੇ ਹਜ਼ਰਾਤ ਮਿਲ ਕੇ ਇੱਕ ਹੀਰੋ ਏ ਸਾਡੇ ਦੀਨ ਸਲਾਮ ਦਾ ਇੱਕ ਹੀਰੋ ਰੋਏ ਸਾਡੇ ਦੀਨ ਸਲਾਮ ਦਾ ਰੋਏ ਸਾਡੇ ਦੀਨ ਸਲਾਮ ਦਾ ਦਿਲ ਦਾ ਚੈਨ ਨਾਮ ਹੁਸੈਨ ਜ਼ਿੰਦਾ ਸਲਾਮਤ ਰਹੋ ਮੋਤਰੇਜ਼ਾਦਾ ਏ ਹੁਸੈਨ ਕੰਮ ਕਿਹੜਾ ਕੀਤਾ ਕਿ ਇਸਲਾਮ ਦਾ ਹੀਰੋ ਬਣ ਗਏ ਕੋਈ ਸਬੂਤ ਤਾਂ ਮਿਹਰਬਾਨ ਹੋ ਉਸਤਾਦ ਮੁਹਤਰਮ ਮਲਕ ਮੁਖਤਾਰ ਖੋਖਰ ਮੌਲਾ ਉਹਨਾਂ ਦੇ ਦਰਜਾਤ ਬੁਲੰਦ ਕਰੇ ਉਹਨਾਂ ਆਖਿਆ ਆ ਮੈਂ ਤੈਨੂੰ ਦੱਸਾਂ ਕਿ ਹੁਸੈਨ ਇਸਲਾਮ ਦਾ ਹੀਰੋ ਕਿਵੇਂ ਅਤੇ ਕੰਮ ਕਿਹੜਾ ਕੀਤਾ ਏ ਜਿਹੜਾ ਉਹਨਾਂ ਸਬੂਤ ਦਿੱਤਾ ਏ ਮੈਂ ਜਨਾਬ ਨੂੰ ਸੁਣਾਵਣ ਲੱਗਾ ਦਸ਼ਤ ਨੈਣ ਕਰਬਲਾ ਬਣਾ ਗਿਆ ਆਪਣਾ ਇੱਕ ਤਵਾਫ ਅੱਜ ਤੂੰ ਕਈ ਗੁਨਾ ਵਧਾ ਗਿਆ ਜ਼ਿੰਦਾ ਸਲਾਮਤ ਰਹੋ ਜ਼ਿੰਦਾ ਸਲਾਮਤ ਰਹੋ ਦਸ਼ਤ ਨੈਣ ਨਵਾ ਤੂੰ ਕਿਵੇਂ ਕਰਬਲਾ ਬਣਾ ਗਿਆ ਅੱਜ ਤੋਂ ਬਾਰੇ ਇੰਦਵਾਰੇ ਅੱਜ ਤੋਂ ਬਾਰੇ ਇੰਦਵਾਰੇ ਜੰਨਤ ਦਾ ਘਰ ਬਦਲਾ ਸ਼ਾਹ ਦੇ ਸਲਾਮ ਦਾ ਬਾਬਾ ਜੀ ਮੋਤਰੇਜ਼ਾਦਾ ਇਹ ਸਬੂਤ ਤੁਹਾਡੇ ਸ਼ੀਆਂ ਵਾਸਤੇ ਕਾਫੀ ਹੈ ਸੁਨੀਆਂ ਵਾਸਤੇ ਕਾਫੀ ਮੇਰੇ ਲਈ ਨਾ ਕਾਫੀ ਕੋਈ ਹੋਰ ਸਬੂਤ ਤਾਂ ਮਿਹਰਬਾਨ ਹੋ ਉਸਤਾਦ ਮੋਹਤਰਮ ਆਖਿਆ ਹੁਣ ਉਹ ਸਬੂਤ ਦੇਵਾਂ ਤੂੰ ਕਿਹਾ ਤੇਰਾ ਪਿਓ ਹੀ ਮੰਨੇ ਉਹਨਾਂ ਜਿਹੜਾ ਸਬੂਤ ਦਿੱਤਾ ਮੈਂ ਜਨਾਬ ਨੂੰ ਸੁਣਾਵਣ ਲੱਗਾ ਧੀ ਤੇ ਭੈਣ ਦੀ ਤਮੀਜ਼ ਮਾਂ ਤੇ ਬਾਬੇ ਦਾ ਹਯਾ ਜੇ ਨਾ ਇਹ ਦੱਸਦੇ ਹੋਣ ਭੈਣ ਭਾਈਆਂ ਦੇ ਨਿਕਾਹ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰ ਧੀ ਤੇ ਭੈਣ ਦੀ ਤਮੀਜ਼ ਮਾਂ ਤੇ ਬਾਬੇ ਦਾ ਹਯਾ ਜੇ ਨਾ ਇਹ ਦੱਸਦੇ ਹੋਣ ਭੈਣ ਭਾਈਆਂ ਦੇ ਨਿਕਾਹ ਘਰ ਲੁੱਟਵਾ ਕਲਮਾ ਬਚਾਇਆ ਕਲਮਾ ਬਚਾ
ਭੁੱਲਦਾ ਨਹੀਂ ਸਾਕੋ ਅੱਜ ਤਾਈ ਬਣੇ ਦਰ ਸ਼ਾਮ ਦਾ। ਮੈਂ ਕਾਇਨਾਤ ਕੁਰਬਾਨ ਕਰ ਦੇਵਾਂ, ਮੈਂ ਬਿਸਮਿਲਾ ਕਰਾਂ। ਭੁੱਲਦਾ ਨਹੀਂ ਸਾਕੋ ਅੱਜ ਤਾਈ ਬਣੇ ਦਰ ਸ਼ਾਮ ਦਾ, ਹਾਏ ਭੁੱਲਦਾ ਨਹੀਂ ਸਾਕੋ ਅੱਜ ਤਾਈ ਬਣੇ ਦਰ ਸ਼ਾਮ ਦਾ, ਹਾਏ ਭੁੱਲਦਾ ਨਹੀਂ ਸਾਕੋ ਅੱਜ ਤਾਈ ਬਣੇ ਦਰ ਸ਼ਾਮ ਦਾ। ਸ਼ਾਮ ਦਾ ਦਰਬਾਰ ਅਲੀ ਦੀਆਂ ਧੀਆਂ ਬਦਮਾਸ਼ ਦੀ ਪੇਸ਼ੀ, ਸ਼ਾਲਾ ਧੀਆਂ ਦੇ ਪਰਦੇ ਹੋਵੇ ਨਹੀਂ ਕਿਸੇ ਕੰਮ 'ਚ ਨਾ ਰੋਵੜੇ ਅੱਖੀ। ਸ਼ਾਮ ਦਾ ਦਰਬਾਰ ਅਲੀ ਦੀਆਂ ਧੀਆਂ ਬਦਮਾਸ਼ ਦੀ ਪੇਸ਼ੀ, ਮਿਸਲ ਖਾਨ ਮਿਸਲ ਪਿਆ ਪੜਦਾ ਹੈ, ਇੱਕ ਵਾਰੀ ਨਾਮ ਹੁਸੈਨ ਦਾ ਵਾਰੀ ਜ਼ੈਨਬ। ਜ਼ਾਲਿਮ ਹੱਕ ਮਿਸਲ ਖਾਨ ਨੂੰ ਰੋਕ ਕੇ ਆਖਦਾ ਕਿਹੜੀ ਹੈ ਜ਼ੈਨਬ ਜਿਹੜੀ ਫਿਰਾ ਤੋਂ ਵੱਧ ਮੇਰੇ ਹੁਕਮ ਦੀ ਨਾ ਫਰਮਾਨ ਹੈ। ਮਿਸਲ ਖਾਨ ਆਦਾ ਉਹ ਜਿਹੜੀ ਜ਼ਈਫਾ ਵਾਲਾਂ ਦਾ ਪਰਦਾ ਬਣਾ ਕੇ ਖਲੀ ਨਾ, ਉਹਦੇ ਪਿੱਛੋਂ ਖੜੀ ਹੈ, ਸੈਯਦ ਮਾਫ਼ ਕਰਾਏ। ਜ਼ਾਲਿਮ ਆਦਾ ਮੇਰੇ ਦਰਬਾਰ 'ਚ ਪਰਦੇ ਦੀ ਲੋੜ ਕੋਈ ਨਹੀਂ। ਉਹ ਮੈਂ ਕਾਇਨਾਤ ਕੁਰਬਾਨ ਕਰ ਦੇਵਾਂ, ਹਟਾਓ ਜ਼ਈਫਾ ਨੂੰ ਤੇ ਬੋਲੇ ਮੇਰੇ ਨਾਲ ਬਾਗੀ ਦੀ ਭੈਣ। ਜਿਹੜੇ ਵੇਲੇ ਭਰੇ ਦਰਬਾਰ ਦੇ ਵਿੱਚ ਜ਼ਾਲਿਮ ਪਾਕ ਇਮਾਮ ਨੂੰ ਬਾਗੀ ਛੱਡਿਆ ਹੈ ਨਾ, ਹੁਣ ਮੇਰੀ ਸੈਨ ਜਨਾਬ ਫਿਜ਼ਾ ਨੂੰ ਹਟਾਇਆ ਹੈ, ਜ਼ਾਲਿਮ ਦੇ ਮੁਖਾਤਬ ਹੋ ਕੇ ਮੇਰੀ ਸੈਨ ਰੋਕਿਆ ਦੇ। ਮੇਰੀ ਇਸ ਆਵਾਜ਼ ਕੀ ਤੇ ਬਾਬਾ ਟੁਰ ਲੋਂਦਾ, ਹਾਏ ਮਰਵੰਦੀ ਮਨਾਲ ਤੇਰੇ ਬੋਲਣਾ ਨਾ ਪਾਉਂਦਾ। ਮੇਰੀ ਇਸ ਮੈਂ ਕਾਇਨਾਤ ਕੁਰਬਾਨ ਕਰ ਦੇਵਾਂ, ਮਰਵੰਦੀ ਮਨਾਲ ਤੇਰੇ ਬੋਲਣਾ ਨਾ ਪਾਉਂਦਾ। ਦੋ ਜਾਂ ਤਰੇ ਵੈਣ ਉਸ ਮਾਸੂਮਾ ਦੇ ਜਿਹਦੀ ਜ਼ਿੰਦਗੀ ਥੋੜ੍ਹੀ ਆਈ ਦੁੱਖ ਠੇਰਨ, ਜਿਹਦਿਆਂ ਚੰਦ ਸਵਾਲਾ ਜਨਾਬੇ ਸੱਜਾਦ ਦੀ ਦਾੜੀ ਚਿੱਟੀ ਕਰ ਛੋੜੀ, ਜਿਹੜੀ ਯਾਦ ਆਈ ਵੇ ਵੀਰ ਕਿਆ ਸ਼ਾਮ ਛਵਾ ਨਹੀਂ ਗੁਲਦੀ। ਮੈਂ ਕਾਇਨਾਤ ਕੁਰਬਾਨ ਕਰ ਦੇਵਾਂ, ਆਖਾ ਸੱਜਾਦ ਭੈਣ ਦਾ ਸਰ ਚੁੰਮ ਕੇ ਆਖਿਆ ਗੁਲਦੀ ਤਾਂ ਹੈ ਜਿੱਥਾਂ ਮਹਿਮਾਨ ਹੈ ਲੱਗਦੀ ਨਹੀਂ। ਜਿਹੜਾ ਜ਼ਿੰਦਾਨ ਪਾਕ ਮਾਸੂਮਾਂ ਨੂੰ ਮਿਲਿਆ ਹਨ ਉਹਦੀ ਛੱਤ ਕੋਈ ਨਾ। ਮੇਰੀ ਸੈਨ ਰੋਵਿਆ, ਸੁਬਾਹ ਦਾ ਟਾਈਮ ਹੋਵਿਆ ਨਾ, ਆਕਾ ਸੱਜਾਦ ਦੇ ਕੋਲ ਆਵਿਆ ਮੇਰੀ ਸੈਨ। ਸੱਜਾਦ ਉਹ ਮੇਰਾ ਰੱਤ ਰੋਵਣ ਵਾਲਾ ਵੀਰ, ਇਹ ਪੱਖੀ ਕਿਨ ਪੈ ਵੈਂਦੇ ਨੇ ਸਕੀਨਾ ਰਿਸਕ ਦੀ ਤਲਾਸ਼ 'ਚ। ਸ਼ਾਮ ਹੋਵਿਆ ਪੱਖੀ ਵਾਪਸ ਵੱਲਣਾ, ਵੱਤ ਫਿਰਾ ਦੇ ਕੋਲ ਆਵਿਆ, ਵੇ ਵੀਰ ਪੱਖੀ ਹੁਣ ਕਿਨ ਪੈ ਵੈਂਦੇ ਸਕੀਨਾ ਘਰਾਂ ਨੂੰ, ਸੱਜਾਦ ਪੱਖੀ ਵੱਲੇ ਵਹਿੰਦੇ ਨੇ ਅਸਾਂ ਨਹੀਂ ਵੱਲਣਾ, ਉਹ ਤੇਰੀਆਂ ਧੀਆਂ ਦੇ ਪਰਦੇ ਹੋਣੇ। ਆਖਾ ਸੱਜਾਦ ਬਹਿਣ ਦਾ ਸਰ ਚੁੰਮ ਕੇ ਆਖਿਆ ਦਰਦਾਂ ਮਾਰੀ ਹਰ ਕੈ ਵੱਲ ਵੰਜਣਾ, ਤੈਂ ਨਹੀਂ ਵੱਲਣਾ। ਰੋਵਿਆ ਮੇਰੀ ਸੈਨ, ਬਾਬਾ ਅਮੀਰਾਂ ਦੀਆਂ ਧੀਆਂ ਤੱਕੀਆਂ ਤੇ ਸਮਦੀਆਂ ਨੀ, ਧੀ ਜ਼ਿੰਦਾਨ ਦੀਆਂ ਇੱਟਾਂ ਦਾ ਸਰਾਣਾ ਬਣਾ ਕੇ ਸਮਦੀ ਆਈ। ਜ਼ਾਲਿਮ ਹਾਕਮ ਆਦਾ ਬੱਚੀ ਕਿਉਂ ਰੋਂਦੀ, ਇਹਦੇ ਵੈਣ ਬੰਦ ਕਰੋ, ਇਹਦੇ ਦਰਬਾਰ 'ਚ ਇੱਕ ਤਾਹਿਰ ਨਾਮੀ ਗੁਲਾਮ ਹੈ, ਆਦਾ ਤੇਰੇ ਬੱਚੜੇ ਮਰਨ ਬਾਬਾ ਉਹਦਾ ਕੁੱਠਾ ਹੀ ਰੋਵੇ ਉਹ ਨਹੀਂ, ਆਦਾ ਕੋਈ ਤਰੀਕਾ। ਤਾਹਿਰ ਆਦਾ ਉਹਦੇ ਬਾਬੇ ਦਾ ਸਰ ਭੇਜ ਨਾ ਰੋਸੀ। ਜ਼ਾਲਿਮ ਆਦਾ ਬਾਬੇ ਦਾ ਸਰ ਭੇਜਾ ਨਾ ਰੋਸੀ। ਤਾਹਿਰ ਆਦਾ ਬਾਬੇ ਨੂੰ ਮਿਲਣ ਦੇ ਬਾਅਦ ਹੋਸੀ ਤਾਂ ਰੋਸੀ ਨਾ, ਬਾਬੇ ਨੂੰ ਮਿਲਣ ਦੇ ਬਾਅਦ ਹੋਸੀ ਕੋਈ ਨਾ। ਸਿਪਾਹੀਆਂ ਸਰ ਚਵਾਇਆ ਹੈ ਵੰਜੋ, ਹੁਸੈਨ ਦੇ ਬਿਮਾਰ ਬਚੜੇ ਡਿਓ ਭੈਣ ਨੂੰ ਮਿਲਾਵੇ ਮਤਾਂ ਚੁੱਪ ਕਰੇਂਦੀ ਹੋਵੇ। ਆਕਾ ਸੱਜਾਦ ਕੜੀਆਂ ਵਾਲੇ ਹੱਥਾਂ 'ਤੇ ਪਿਓ ਦਾ ਸਰ ਝੱਲਿਆ, ਭੈਣ ਦੇ ਕੋਲ ਆਏ ਸਕੀਨਾ। ਸਕੀਨਾ ਸਕੀਨਾ ਅੱਖਾਂ ਬਾਲ ਬਾਬਾ ਮਿਲਣਾ ਆਈ। ਮੇਰੀ ਸੈਣਾ ਦੀ ਸੱਜਾਦ ਆਪਣੀ ਗੁਰਬਤ ਦਾ ਵਾਸਤਾ ਇੱਕ ਲਾਜ਼ਾ ਬਾਬੇ ਨੂੰ ਛੱਲੇ, ਵੇਖਣਾ ਮੇਰੇ ਪਾਸੇ ਮੇਰੀ ਸੈਣ ਬਿਲਾ ਤਸ਼ਬੀ ਮਿੱਟੀ 'ਤੇ ਲੇਟ ਗਈ ਹੈ। ਸੱਜਾਦ ਹੁਣ ਬਾਬਾ ਮਿਲਾ, ਆਕਾ ਸੱਜਾਦ ਭੈਣ ਦੇ ਸੀਨੇ 'ਤੇ ਪਿਓ ਦਾ ਸਰ ਰੱਖਿਆ, ਮੇਰੀ ਸੈਣ ਬਿਲਾ ਤਸ਼ਬੀ ਪਿਓ ਦੇ ਸਰ ਤੋਂ ਹੇਖਾ ਤਿੰਜ ਵਲਾਇਆ, ਬਿਆ ਇੰਜ ਵਲਾਇਆ, ਪਿਓ ਦੀ ਦਾੜੀ ਚੁਮਕਿਆ ਦੀਵੇ ਬਾਬਾ ਟਾਈਮ ਟਾਈਮ ਦੀ ਗੱਲ ਹੈ, ਕਦੀ ਤੂੰ ਸਮੇਂਦਾ ਹਾਵੇਂ ਅੱਜ ਮੈਂ ਸਮਾਵਾਂ।
वे बाबा उधार लहा ले सर कम गए सम गई कर ना रुनी कर मेरी सैन प्यू दी दाड़ी चुमक्या दी किवें समा सीना तेरा लबदर निंदर मैं कुवां दी नहीं है सच पूछे ता बाबा मैं कु जिंदगी भी भांदी नहीं सी रोवन नहीं आंदा थले मुंह खरे भी इबादत है मैं कायनात कुर्बान कर देवा मैं बिस्मिल्ला करा सीना तेरा लबदा नहीं ते निंदर मैं को आंदी नहीं है सच पूछे सर कम गया है मेरा मौला सकीना मैं तेनू जालम दियां जरबां सुनावा तू मैनू दुरा दा लाहन सुना सकीना मैं तेनू नेजे दी सवारी सुनावा तू मैनू खैमिया दा जलना सुना सकीना फुफियां दा क्या हाल है जड़े वेले मेरे मौला कह सकीना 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 फुफियां दा क्या हाल है मेरी सैन रुनी है प्यो दी दाड़ी चुमके रो के मेरी सैन आ दिए भैणा रुल गईया नी बाबा दी रुल गई आए नाम भूल गया मेरा मैं छोटी कैदर हुल गई तेरिया धीया दे पर देओ मनी ओ तेरिया भैणा दे पर देओ मैं बिस्मिल्ला करा मैं किसे गम च नर मैं बिस्मिल्ला करा भैड़ा रुल गया नी बाबा दी भी तेरी रुल गई हाय नाम भूल गया मेरा मैं छोटी कैदर बैठा त्रै भैने बड़े मशहूर भैन हर मौलवी हर जाकर पढ़े मैं एक भैन पढ़न लगा वह भी अरबी नहीं मिनो अंतरजमा मेरी सैना दी बाबा ओ मेरा नवाब बाबा धिया दे प्यो बैठे हो प्यो जेड़ा भी गरीब होवे धिया वास्ते नवाब होंदा या नहीं ओ मेरा अमीर बाबा ओ मेरा कैनू कुछ नया खड़ा ला बाबा हिकला दा अखा खोल मैं तो देख मेरा हाल क्या है मेरा मौला दा हा सकीना सुनदा प्या नहीं वे बाबा भैन जैनब दे बुरके दा वास्ता ही हिकला दा अखा खोल मैं तो देखता सही वाल हो गए सफेद इंज मैं बा रोईया है चार साल दी उम्र दे विच सही होईया वाल हो गए सफेद इंज मैं बाबा रोईया खत्म हो गई है मजलिस बन पे पर्दा तारीख मासूम सकीना विच शाम दे वक्त लिखवाई गए जिथे सम पा दे हाई हिकलाजा वो उतू झिड़का लाल उठ मैं बिस्मिल्ला करा मैं बिस्मिल्ला करा अच्छा अगर रोक दे हो तो मैं उंज पढ़ा चा जिमें किताबा च मिलता है बर्दाश्त कर दसो पर बई तारीख मासूम सकीना विच शाम दा वक्त लिखवाए गए जिथे साम पादे ਉਥੋਂ ਚਾਪ ਕਲਾਲ ਉਠਾਈ ਕਦੀ ਬਚ ਗਈ ਵੱਖਰੇ ਉੱਠਦੀ ਕੰਧ ਤੇ ਕਦੀ ਘੋੜਿਆਂ ਨਾਲ ਭਜਾਈ ਗਏ ਇਹ ਨਹੀਂ ਸਮਝ ਬਿਸਮਿਲਾ ਕਰਾ ਮੈਂ ਬਿਸਮਿਲਾ ਕਰਾਂ ਕੀ ਉਹ ਮੇਰੀ ਸੈਮ ਜਿਹੜੇ ਵੇਲੇ ਦੁਨੀਆਂ ਤੋਂ ਟੁਰੀ ਹੈ ਮੈਲਾ ਚੋਲਾ ਕਫਨ ਪਵਾਇਆ ਹੈ ਪਾਕ ਇਮਾਮ ਮੁਹੰਮਦ ਬਾਕਰ ਨੂੰ ਮੈਂ ਬਿਸਮਿਲਾ ਤਾਰੀਖ ਮਾਸੂਮ ਸਕੀਨਾ ਦੀ ਵਿੱਚ ਸ਼ਾਮ ਦਾ ਵਕਤ ਲਿਖਵਾਏ ਗਏ ਜਿੱਥੇ ਸਮ ਪਾਉਂਦੇ ਹਾਏ ਇਕਲਾ ਦਾ ਵੋ ਉੱਥੋਂ ਚਾਪ ਕਲਾ ਉਠਾਈ ਗਈ ਕਦੇ ਬਚ ਗਈ ਵੱਖਰੇ ਉੱਠਦੀ ਕੰਧ ਤੇ ਕਦੇ ਘੋੜਿਆਂ ਨਾਲ ਭਜਾਈ ਗਏ ਨਹੀਂ ਸਮਝ ਆਦੇ ਜੇ ਤਾਂ
ਮਹਿਲਾ ਚੋਲਾ ਕਫਨ ਪਵਾਇਆ ਹੈ, ਪਾਕ ਇਮਾਮ ਮੁਹੰਮਦ ਬਾਕਰ ਨੂੰ ਹਕਲ ਦਿੱਤੀ ਹੈ। ਮੇਰਾ ਮੌਲਾ ਰੋ ਕੇ ਆਦਾ ਏ ਮੇਰੀ ਭੈਣ ਦਾ ਮਈਅਤ ਚਵਾ ਬਾਕੇ ਰੋ, ਮੇਰੀ ਭੈਣ ਦਾ ਮਈਅਤ ਚਵਾ ਬਾਕੇ ਰੋ, ਮੇਰੀ ਭੈਣ ਦਾ ਮਈਅਤ ਚਵਾ ਬਾਕੇ ਰੋ, ਮੇਰੀ ਭੈਣ ਦਾ ਮਈਅਤ ਚਵਾ ਬਾਕੇ ਰੇ, ਹੱਥ ਕੜੀਆਂ ਦੇ ਉੱਤੇ ਚਾਵਾ, ਹੱਥ ਕੜੀਆਂ ਦੇ ਉੱਤੇ ਚਾਵਾ, ਮੈਂ ਉਹੇ ਡਰੀ ਹੋਈ ਸ਼ਿਮਰ ਦਿਆ ਛਿਣਕਾ ਦੀ, ਸ਼ਿਮਰ ਜਾ ਜਿਹੜੇ ਕਾਂਦੇ ਖੁਸੀਨੇ ਦੇ ਨਾਲ ਲਾਵਾ, ਖੁਸੀਨੇ ਦੇ ਨਾਲ। ਕਬਰਸਤਾਨ ਗਰੀਬਾਂ ਦੇ ਆਇਆ ਏ, ਖੱਟੀ ਖਟਾਈ ਕਬਰ ਮਿਲੀ ਏ, ਜਨਾਜ਼ਾ ਖਿੰਨ ਕੇ ਬੈਠਾ ਏ, ਚੰਦ ਸ਼ਾਮੀ ਆ ਗਏ, ਕਹਿਦੀ ਮਾਸੂਮ ਜਨਾਜ਼ਾ ਏ, ਵੇਲਾ ਲੰਘਦਾ ਵਹਿੰਦਾ ਏ, ਦਫ਼ਨ ਕਿਉਂ ਨਹੀਂ ਕਰੇਂਦਾ? ਆਕਾ ਸੱਜਾਦ ਦੀ ਰਾਤ ਵੱਧ ਪਈ, ਇਹਨਾਂ ਸ਼ਾਮੀਆਂ ਦੇ ਪਾਸੇ ਵੇਖ ਕੇ ਮੇਰਾ ਮੌਲਾ ਰੋ ਕੇ ਆਦਾ ਏ, ਕੋਈ ਆਖੇ ਸ਼ਾਮਦੇ ਹਾਕਮ ਕੋ ਮਾਤਾ ਕਹਿਦੀ ਨਹੀਂ ਆਉਂਦੇ, ਸ਼ਾਮਦੇ ਹਾਕਮ ਕੋ ਮਾਤਾ ਕਹਿਦੀ, ਉਹ ਮੇਰੀ ਭੈਣ ਦੇ ਗਲ ਵਿੱਚ ਰੱਸੀਆਂ ਹੈ ਲੋ,